سمجھے اور کوئی بندہ تفسیر پر رائے نہ سمجھے. ہر نبی اپنی امت پر گواہ ہے اور میرا نبی ہر امت پر گواہ ہے. اس کا مطلب ہے جس طرح ہر نبی اپنی اپنی امت میں حاضر و ناظر تھا, میرا پیغمبر ہر امت میں حاضر بھی تھا. کیا بات ہے, ناظر بھی تھا, ناظر بھی ہے, ناظر رہے گا. سرکار دی شان سے انچ پہنچ گئی. میرے نبی حاضر و ناظر ہے, کتھے رہے کوئی پتہ نہیں, کنے رہے کوئی پتہ نہیں, قبر بچوں کنے رہے نہیں پتہ. حاضر بھی ہیں تو گواہی دیں گے, ناظر بھی ہیں تو گواہی دیں گے. جڑے بندے حضور نو حاضر ناظر نہیں منتے, اللہ دے بندے تینوں حضور واسطے کوئی مجھے ڈانی پہ اس طرح جانا پہ گیا, کھانا پکانا پہ گیا, کوئی میری ڈانی پہ گیا, ایسے تصور سے مرنا ہی ہے نا. کیا بات ہے یار, تو تصور سے رکھنا ہے کہ میرا نبی حاضر ہے تو میرا نبی ناظر ہے. یہ کا مطلب ہے صرف تو تصور کرنا ہے. بندے کی تکلیف ہے کیوں نہیں مانتے, اس تکلیف کا مینوں پتا ہے, میں تاں آیا جی. اس تکلیف میں دسن لگا پھر بندے تکلیف کی, حالانکہ حضور حاضر کر مرنے چکن کا کوئی عیب نہیں, یعنی میرے کو ہزار دلیل ہے لیکن میں تمہیں کسی وسط دے ہی دینا. اے چلے زمین ہے تو زمین کے اتنے میز ہے تو میز کے کتے ہے, بریف کیس ہے تو بریف کیس کے کتے قرآن ہے نا. پہلے تھلے زمین ہے تو اتنے میز ہے, ضروری ہے درود بھیجتے ہیں اوپر نبی کے. ایمان والوں تم بھی بھیجو اوپر نبی کے درود. ایمان والے ملائکہ تے اللہ لڑکے نبی دے اوپر جو درود پر بھیجتے ہیں, تھلے نبی کوئی نہیں تے درود کدھر تو بھیجتے ہیں. بہت شکریہ بڑے دلائل بڑے, لیکن طے ہو گیا کہ نبی حاضر ناظر ہے. بندے تنگ کیوں نے وہ تو میں دس دیں, اسے کام نہیں آیا میں حضور نے فرمایا دفاع کرو کسے کام دے نہیں, اے خود کیڑے کام دے. انہاں آکھیا انہوں ہویا کی ہن میں ہویا انہوں کچھ نہیں, اے جدوں دے ہیں نہ ادوں دی گل سی. چڈو جا بندے آپ بنائے. مولا جی تمہیں جزا دے بولو, پہلا انہوں مننا چڈو جہاں تصا جی آپ بنائے, جنہیں انہوں مننا چڈ دو. تمہیں پتا ہے سارے بنائے چار کو سال بعد نا اہل ہو جائے. یار پیغمبر نے آخیا سوئے میں صادق ہے کہ نہیں, انہیں آخیا سر بڑے تجربے چ ویکیا تھی صادق کنے کو صادق ہو. ابو جی آخیا پہاڑ پیچھے تھی آدھے ہو فوج ہے, میں چڑھ کے ویکھا کوئی نہ ہوگی میں سمجھا گا میری نظر دھوکا پیے کھانے تو صادق ٹھیک ہو گئے نا. مہربانی ایک بندے نو نبی نے آخیا میرا اللہ پہ فرماتا ہے, مجھے خبر دیتی ہے تو زنیم ہے. زنیم انہوں آدھے نے جہاں پیو مشہور کوئی ہوگی تو ہوگی کوئی نہیں ہوگا. نبی آتا تو ہوگی اس اممہ نو جا کے پوچھے میرا ابا کون, بڑا مشہور سی اس دس دیتا اس آگے اممہ یہ پھر نہیں صحیح دس دے اس آگے میں اتنی جھوٹ بولنی اس آگے تیرے ورگیاں اتنیاں نے ساریا جھوٹیاں نے جس مینو انج آخیا اس کدی جھوٹ بولنا ہے. اور بولو یار میں صادق دی گل پہ کرنا, میرے نبی نے صداقت پہلے منو آئی ہے تواڈے علم وچ عمران خان صادق ہو چلا سی جڑے والے رولا پیا نا یہ صادق ہے تے امین ہے تے باقی تے کرپشن کرپشن کسے نہ کسے دی ثابت ہوندی ہے. نبی کوئی اندا سرداری صاحب دی بڑی کرپشن کیتی, کوئی اندا نواز شریف بڑی کیتی, کوئی اندا فلانے کیتی, فلانے نے پھسے نے فلانے نائب وچ پھسے انہاں کہے یہ تے نہیں پھسے کیونکہ یہ حکومت ہی کوئی نہیں کیتی. ایک بار کا بتوا کی کر جدو رولا پیا تو صادق تے امین دا اوتھے بی بی ٹھیک گولا نہیں ہوں وہ سوچ کے آخر
ਮੈਸੇਜ ਕਰਦਾ ਜੇ ਉਹ ਇੱਕ ਤੂੰ ਸਾਧਕ ਹੋ ਗਿਆ। ਨਵਾਜ਼ ਸ਼ਰੀਫ ਨੇ ਲੰਮਾ ਨਹੀਂ ਲਾਇਆ, ਉਹ ਜਲਸਾ ਕਰ ਦਿੱਤਾ। ਉਹ ਸਾਚਾ ਲਓ ਜੀ ਇਹ ਸਾਧਕ ਹੈ। ਔਰ ਬੀਬੀਆਂ ਲੋਕਾਂ ਦੀਆਂ ਬਗਾਨੀਆਂ ਨੂੰ ਮੈਸੇਜ ਕਰਨ ਵਾਲੇ ਆ, ਲੋਕਾਂ ਦੀਆਂ ਘਰ ਬੈਠੀਆਂ ਬੀਬੀਆਂ ਨੂੰ ਮੈਸੇਜ ਕਰਨ ਵਾਲੇ ਆ। ਔਰ ਤੂੰ ਸਾਧਕ ਹੈ, ਔਰ ਤੂੰ ਅਮੀਨ ਹੈ। ਨਾ ਕਿਸੇ ਮੈਸੇਜ ਵੇਖਿਆ, ਨਾ ਕਿਸੇ ਤਹਿਕੀਕ ਕੀਤੀ ਹੈ, ਨਾ ਕਿਤੇ ਪਰਚਾ ਹੋਇਆ, ਸਰਾਜ ਤਰ੍ਹਾਂ ਕੁਝ ਵੀ ਨਹੀਂ। ਬਸ ਉਹਨੇ ਇੱਕ ਚੁਟਕਲਾ ਛੱਡ ਦਿੱਤਾ, ਅੱਲਾ ਲਾਲਾ ਹੋ ਗਈ। ਇਹ ਬੀਬੀ ਤੇ ਕਿਸੇ ਦੇ ਖਿਲਾਫ਼ ਐਵੇਂ ਵੀ ਗੱਲ ਕਰ ਛੱਡੇ, ਐਵੇਂ ਵੀ ਉਹਦੇ ਖਿਲਾਫ਼ ਜਲਸਾ ਹੋ ਸਕਦਾ ਹੈ, ਉਹਦੀ ਸਦਾਕਤ ਮਸ਼ਕੂਕ ਹੋ ਜਾਂਦੀ ਹੈ। ਕੁਰਾਨ ਮੇਰੇ ਸਾਹਮਣੇ, ਅਰਬ ਦੇ ਤੇ ਮੱਕੇ ਦੀ ਵਾਦੀਆਂ 'ਚ ਉਹ ਬੀਬੀਆਂ ਜਿਨ੍ਹਾਂ ਦੇ ਕੋਠੇ ਤੇ ਫਾਸ਼ੀ ਦੇ ਝੰਡੇ ਲੱਗੇ ਸਨ, ਉਹਨਾਂ ਸਾਰਿਆਂ ਦੇ ਵਿੱਚ ਘਰ ਸੀ ਹਾਸ਼ਮੀਆਂ ਦਾ, ਤੇ ਫਿਰ ਵੀ ਸਾਥ ਲੱਗੀ ਰਹੇ। ਖੜੇ ਹੋ ਕੇ ਰੱਬੀਆਂ ਬਾਜ਼ੀ ਖੜੇ ਕਰਕੇ ਬੰਦੇ ਆਖਿਆ, ਮੈਨੂੰ ਕੀ ਸਮਝਦੇ ਹੋ? ਉਹਨਾਂ ਕਹੇ ਸਾਦਿਕ। ਮੈਂ ਇੰਝ ਪੜਿਆ, ਹਜ਼ੂਰ ਦਾ ਨਾਂ ਇਸਮੇ ਗਿਰਾਮੀ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ, ਇਹ ਕਈਆਂ ਲੋਕਾਂ ਨੂੰ ਨਹੀਂ ਸੀ ਆਉਂਦਾ। ਮੈਂ ਪੜਿਆ ਬਲਕਿ ਹਜ਼ੂਰ ਸਦਾਕਤ 'ਚ ਇੰਝ ਮਸ਼ਹੂਰ ਸਨ। ਤੁਸੀਂ ਦੱਸੋ ਤਾਂ ਮੈਂ ਆਪ ਵੀ ਲੈ ਜਾਂਦਾ ਕੁਝ ਬੈਠੋ ਹੈ। ਕਈ ਬੀਬੀਆਂ ਅੰਦਰ ਬੈਠੀਆਂ ਯਹੂਦੀਆਂ ਦੀਆਂ ਬੀਬੀਆਂ ਦੇ ਮੁਤਾਬਿਕ ਮੈਂ ਪੜਿਆ ਕਿ ਸਰਕਾਰ ਗੈਰ ਮੁਸਲਮਾਨ ਦੇ ਮੁਤਾਬਿਕ ਕਿ ਸਰਕਾਰ ਗਲੀ 'ਚੋਂ ਲੰਘ ਜਾਂਦੇ ਸਨ ਤੇ ਪਿਛਲੇ ਅੰਦਰ ਬੈਠੀਆਂ ਬੀਬੀਆਂ ਇੱਕ ਦੂਜੀ ਨੂੰ ਆਖਿਆ ਖੁਸ਼ਬੂ ਵੀ ਆਉਂਦੀ ਹੈ, ਕਿਧਰੇ ਸਾਦਿਕ ਤਾਂ ਨਹੀਂ ਪੈਂਦਾ? ਮੇਰੇ ਮੌਲਾ ਦਾ ਨਾਮ ਹੀ ਸਾਦਿਕ ਪੈ ਗਿਆ ਸੀ ਕਿ ਬਿਨਾਂ ਸਦਾਕਤ ਦੀ ਵਜ੍ਹਾ ਤੋਂ, ਸਦਾਕਤ ਦੀ ਵਜ੍ਹਾ ਤੋਂ ਇਤਨੇ ਸੱਚੇ ਸਨ ਮੇਰੇ ਪੈਗੰਬਰ। ਹੁਣ ਮੇਰੇ ਪੈਗੰਬਰ ਨੇ ਖਲੋ ਕੇ ਆਖਿਆ ਬੁੱਤ ਛੱਡ ਦਿਓ। ਉਹਨਾਂ ਕਹੇ ਜਿਹਨੂੰ ਛੱਡ ਦੇਣੇ ਆ ਤੁਸੀਂ ਐ ਸੱਚੇ ਹੋ ਤੇ ਫਿਰ ਮੰਨੀਏ ਕਿਹਨੂੰ? ਫਰਮਾਇਆ ਅੱਲਾ ਨੂੰ। ਉਹਨਾਂ ਕਿਹਾ ਉਹ ਕਿੱਥੇ ਵੇ? ਉਹਨਾਂ ਕਿਹਾ ਹਰ ਥਾਂ ਕਿੱਥੇ ਵੇ? ਫਰਮਾਇਆ ਹਰ ਥਾਂ। ਉਹਨਾਂ ਆਖਿਆ ਦਿਸਦਾ ਨਹੀਂ। ਫਰਮਾਇਆ ਤੁਹਾਡਾ ਇਨਸਾਫ ਹੀ ਨਹੀਂ। ਵਾਹ, ਤੁਹਾਨੂੰ ਜਦਾਈ ਖੈਰ ਦੇਵੇ, ਮੰਨਣਾ ਤੁਹਾਡਾ ਇਨਸਾਫ ਨਹੀਂ। ਸਦਕੇ ਜਾਵਾਂ ਜੀ, ਖੈਰ ਇਨਾਮ ਪ੍ਰਾਪਤ ਮਿਲ। ਅੱਜ ਮੈਂ ਪੁਰਾਣੇ ਜ਼ਮਾਨੇ 'ਚ ਥਾਲੀਆਂ ਲੈ ਲਈਆਂ, ਉਹ ਸਾਰੀ ਜਨ ਨੂੰ ਰੋਟੀ ਖਵਾ ਛੱਡਦੀ ਸੀ, ਅੱਗੇ ਥਾਲੀ ਤੇ ਅੱਗੇ ਥਾਲੀ। ਤੋ ਜੋ ਹੈ ਤੁਹਾਨੂੰ ਜਜ਼ਾਈ ਖੈਰ। ਇਹ ਮੈਂ ਕੀ ਕਹਿ ਰਿਹਾ ਸਮਝਣਾ? ਹਾਂ, ਹਜ਼ੂਰ ਨੇ ਫਰਮਾਇਆ ਤੁਹਾਡਾ ਇਨਸਾਫ ਨਹੀਂ, ਉਹ ਐਸਾ ਨਹੀਂ ਜਿਹੜਾ ਤੁਹਾਡੀਆਂ ਨਜ਼ਰਾਂ ਦੇ ਵਿੱਚ ਆ ਜਾਏ, ਕਿਉਂਕਿ ਜਿਹੜਾ ਤੁਹਾਡੀਆਂ ਨਜ਼ਰਾਂ ਉਹ ਇੱਕ ਪਾਸੇ ਮਹਦੂਦ ਹੋ ਜਾਏਗਾ, ਜਿਹੜਾ ਮਹਦੂਦ ਹੋ ਜਾਏ ਉਹ ਅੰਦਰ ਨਹੀਂ, ਉਹ ਹਰ ਜਗ੍ਹਾ ਮੌਜੂਦ ਹੈ, ਉਹਨਾਂ ਤੇ ਚੱਖਿਆ ਜਾ ਸਕਦਾ ਹੈ। ਨਬੀ ਫਰਮਾਇਆ ਨਹੀਂ। ਉਹ ਗਵਾਹ ਯਾਦ, ਸ਼ਹਾਦਤ ਯਾਦ, ਸ਼ਹੀਦ ਕੋ ਯਾਦ, ਗਵਾਹ ਸ਼ਾਹਿਦ। ਮਿਹਰਬਾਨੀ, ਨਬੀ ਨੇ ਫਰਮਾਇਆ ਦਿਸੇਗਾ ਨਹੀਂ, ਧੋਇਆ ਜਾਏਗਾ ਨਹੀਂ, ਛੂਇਆ ਜਾਏਗਾ ਨਹੀਂ, ਚੱਖਿਆ ਜਾਏਗਾ ਨਹੀਂ, ਦਿਮਾਗ 'ਚ ਆਏਗਾ ਫਰਮਾਇਆ ਨਹੀਂ, ਸਫ਼ਰ 'ਚ ਆਏਗਾ ਫਰਮਾਇਆ ਨਹੀਂ, ਖਾਬ 'ਚ ਆਏਗਾ ਫਰਮਾਇਆ ਨਹੀਂ, ਕਦੀ ਦਿਸੇਗਾ ਫਰਮਾਇਆ ਨਹੀਂ, ਨਹੀਂ। ਉਹਨਾਂ ਕਿਹਾ ਫਿਰ ਮੰਨੀਏ ਕਿਵੇਂ? ਫਰਮਾਇਆ ਸ਼ਹਾਦੁ ਅੱਲਾ ਇਲਾਹਾ ਇਲਾ। ਹਾਏ ਹਾਏ, ਸਦਕੇ ਜਾਵਾਂ ਭਾਈ, ਮੈਂ ਗਵਾਹੀ ਦੇਤਾ ਹੂੰ। ਮੈਂ ਗਵਾਹੀ ਦੇਤਾ ਹੂੰ ਕਿ ਅੱਲਾ ਹੈ, ਉਸਕੇ ਸਿਵਾ ਕੋਈ ਇਬਾਦਤ ਕੇ ਲਾਇਕ ਨਹੀਂ। ਮੈਂ ਗਵਾਹੀ ਦੇਤਾ ਹੂੰ, ਇਹਦਾ ਮਤਲਬ ਜਿੰਨੇ ਬੰਦੇ ਭੱਜ ਭੱਜ ਜਨਾਜ਼ਿਆਂ ਥੱਲੇ ਅੰਦਰ ਕਲਮਾ ਸ਼ਹਾਦਤ ਤੇ ਪੜ੍ਹਦੇ ਕੋਈ ਨਹੀਂ, ਪੜ੍ਹਨ ਤੇ ਦਿਲ ਤੇ ਹੀ ਨਹੀਂ, ਮਤਲਬ ਦੂਜਾ ਰਲ ਪੈਂਦਾ ਕਲਮਾ ਸ਼ਹਾਦਤ, ਉਹ ਵੀ ਕਿਸੇ ਨੂੰ ਪੜ੍ਹਨ ਨਹੀਂ ਦਿੰਦਾ, ਮਤਲਬ ਹੋਰ ਆ ਜਾਂਦਾ ਕੋਈ ਅੱਲਾ ਦੇ ਬੰਦੇ ਹੋ, ਇੱਕ ਵਾਰੀ ਪੜ੍ਹ ਦੋ ਫਿਰ ਦੂਜਾ ਆਵੇ, ਪਰ ਪੜ੍ਹਨ ਤੇ ਤਾਂ ਜੇ ਕਿਸੇ ਨੂੰ ਆਉਂਦਾ ਹੋਵੇ ਭਜਾਈ ਜਾਂਦੇ ਨੇ ਕਲਮਾ ਸ਼ਹਾਦਤ, ਕਲਮਾ ਸ਼ਹਾਦਤ, ਇੱਕ ਵਾਰੀ ਪੜ੍ਹੋ ਹਰ ਕਲਮਾ ਸ਼ਹਾਦਤ, ਅਸ਼ਹਾਦੁ ਅੱਲਾ ਇਲਾਹਾ ਇਲਲਾਹ ਵਹਦਹੁ ਲਾ ਸ਼ਰੀਕ ਲਹੁ ਵਸ਼ਹਾਦੁ ਅੱਨ ਮੁਹੰਮਦਨ ਅਬਦਹੁ ਵਰਸੂਲੁ। ਇਹ ਸ਼ਹਾਦਤ ਅੱਲਾ ਦੀ ਵਿੱਚ ਰਸੂਲ ਦਾ ਨਾਂ ਕਿਵੇਂ ਆ ਗਿਆ? ਸਾਨੂੰ ਠਾਹ ਜੀ,
ਜਿੰਨੇ ਬੰਦੇ ਆਉਂਦੇ ਨਾ ਮੈਂ ਨਬੀ ਦੀ ਅਹਿਮੀਅਤ ਦੱਸਣ ਲੱਗਾ ਆਪਣੇ ਆਪਣੇ ਪਸੰਦੀਦਾ ਆਲਮ ਨੂੰ ਪੁੱਛ ਲਿਆ ਜਿੰਨੇ ਬੰਦੇ ਕਿਵਲਾ ਮੁਸੀਬਤਾਂ 'ਚ ਖੜੋ ਕੇ ਜਾਂ ਸੜਕਾਂ 'ਤੇ ਖੜੋ ਕੇ ਜਾਂ ਜਨਾਜ਼ਿਆਂ ਥੱਲੇ ਆਉਂਦੇ ਨੇ ਅਸ਼ਹਾਦੂ ਅੱਲਾ ਇਲਾਹਾ ਇਲੱਲਾ ਮੈਂ ਗਵਾਹੀ ਦਿੱਤਾ ਹੂੰ ਮਰੇ ਨਾ ਤੂੰ ਵੇਖਿਆ ਆਏ ਹਾਏ ਨਾ ਤੂੰ ਚੱਖਿਆ ਹੈ ਨਾ ਤੇਰੇ ਦਿਮਾਗ 'ਚ ਆਇਆ ਨਾ ਤੇਰੇ ਖਾਬ 'ਚ ਆਇਆ ਤੂੰ ਕਿਹੜਾ ਗਵਾਹ ਹੋ ਗਏ ਮੈਂ ਐਲਾਨ ਕਰ ਰਿਹਾ ਕਿ ਜਿਤਨੇ ਬੰਦੇ ਅੱਲਾਹ ਕੀ ਜ਼ਮੀਨ ਪਰ ਅਸ਼ਹਾਦੂ ਅੱਲਾ ਇਲਾਹਾ ਇਲੱਲਾ ਕਹਿ ਰਹੇ ਹੈ ਕੁਰਾਨ ਤੇ ਮੇਰੇ ਹੱਥ ਨੇ ਜ਼ਹਰਾ ਦਾ ਬਾਬਾ ਵਿੱਚੋਂ ਨਿਕਲ ਜਾਏ ਸਾਰੇ ਝੂਠੇ ਨੇ ਸਦਕੇ ਜਾਵਾਂ ਮੌਲਾ ਤੁਹਾਨੂੰ ਜਜ਼ਾ ਦੇਵੇ ਨਾ ਸਹਰੇ ਤੇ ਬਾਬਾ ਜਾਨ ਵਿੱਚੋਂ ਨਿਕਲ ਜਾਣ ਇਹਦਾ ਮਤਲਬ ਹੈ ਬਿਲਾਲ ਗਵਾਹੀ ਦਿੱਤੀ ਹੈ ਤੇ ਨਬੀ ਦੀ ਗਵਾਹੀ ਤੇ ਮੈਂ ਗਵਾਹੀ ਦੇ ਰਿਹਾ ਤੇ ਹਜ਼ੂਰ ਦੀ ਗਵਾਹੀ ਤੇ ਤੁਸੀਂ ਗਵਾਹੀ ਦੇ ਰਹੇ ਹੋ ਯਾਰ ਸਾਨੂੰ ਕੀ ਪਤਾ ਕਿੱਥੇ ਨੇ ਕਿਵੇਂ ਨੇ ਇਹ ਤੇ ਹਜ਼ੂਰ ਆਖਿਆ ਮੈਂ ਗਵਾਹੀ ਦਿੱਤਾ ਹੂੰ ਇਹਦਾ ਮਤਲਬ ਪੂਰੀ ਕਾਇਨਾਤ ਤੇ ਚੱਲ ਰਹੀ ਹੈ ਮੇਰੇ ਨਬੀ ਦੀ ਗਵਾਹੀ ਚੱਲ ਰਹੀ ਹੈ ਹੁਣ ਮੈਂ ਦੱਸਣ ਲੱਗਾ ਕਿ ਬੰਦਿਆਂ ਨੂੰ ਨਬੀ ਦੇ ਹਾਜ਼ਰ ਨਾਜ਼ਰ ਮੰਨਣ ਦੀ ਕੀ ਤਕਲੀਫ ਹੈ ਉਹ ਮੈਂ ਦੱਸਣਾ ਮੇਰੇ ਨਬੀ ਨੇ ਗਵਾਹੀ ਦਿੱਤੀ ਕਿ ਅੱਲਾ ਹੈ ਬੰਦੇ ਆਖਿਆ ਮੰਨ ਜਾਂਦੇ ਜੀ ਸਾਦਕ ਹੋ ਤੁਸੀਂ ਫਰਮਾਇਆ ਇੱਕ ਨੂਹ ਹੁੰਦਾ ਸੀ ਉਸ ਕਿਸ਼ਤੀ ਬਣਾਈ ਉਹਨਾਂ ਕਿਹਾ ਸਾਨੂੰ ਵੇਖੀ ਤੇ ਨਹੀਂ ਫਰਮਾਇਆ ਸ਼ਹਾਦੂ ਮੈਂ ਗਵਾਹੀ ਦਿੱਤਾ ਹੂੰ ਮੇਰੇ ਨਬੀ ਨੇ ਐਸੀਆਂ ਐਸੀਆਂ ਗੱਲਾਂ ਦੱਸੀਆਂ ਕੁਰਾਨ ਨੇ ਜਹਾਜ਼ ਅਜੇ ਇਜਾਦ ਨਹੀਂ ਸੀ ਹੋਇਆ ਯਾਰ ਤਿਆਰਾ ਅਜੇ ਇਜਾਦ ਨਹੀਂ ਸੀ ਹੋਇਆ ਬੜੀ ਦੇਰ ਦੀ ਗੱਲ ਪੈ ਕਰਨੀ ਹਜ਼ੂਰ ਨੇ ਉਸ ਦੌਰ ਚ ਆਖਿਆ ਮੇਰਾ ਇੱਕ ਭਾਈ ਸੁਲੇਮਾਨ ਨਬੀ ਹੁੰਦਾ ਸੀ ਉਹ ਭਾਈ ਇਹ ਸਫ਼ਰ ਕਰਦਾ ਸੀ ਬਾਈ ਏਰ ਦਾ ਰੌਲਾ ਕੋਈ ਨਾ ਉਹਦਾ ਤੇ ਬਾਈ ਏਰ ਆਇਆ ਬਾਈ ਏਰ ਆਇਆ ਮਾਮੂਲ ਦੀ ਗੱਲ ਜੋ ਜਹਾਜ਼ ਹੀ ਕੋਈ ਨਹੀਂ ਉਹਨਾਂ ਆਖਿਆ ਕਰਦਾ ਹੋਵੇਗਾ ਕਿਉਂਕਿ ਗਵਾਹ ਤੂੰ ਹੈ ਸਦਕੇ ਜਾਵਾਂ ਮੂਸਾ ਦਾ ਸੋਟਾ ਸੱਪ ਬਣਦਾ ਸੀ ਅਸੀਂ ਮੰਨ ਜਾਂਦੇ ਹਾਂ ਸੱਪ ਨੂੰ ਦੁਬਾਰਾ ਫੜਦੇ ਸਨ ਤਾਂ ਫਿਰ ਸੋਟਾ ਬਣ ਜਾਂਦਾ ਸੀ ਮੰਨ ਜਾਂਦੇ ਹਾਂ ਗਵਾਹ ਤੂੰ ਸਾਡੇ ਕੇ ਈਸਾ ਮੁਰਦਾ ਜ਼ਿੰਦਾ ਕਰਦੇ ਸਨ ਜੀ ਮੱਛਲੀ ਦੇ ਪੇਟ 'ਚ ਇੰਨੀ ਦੇਰ ਜੋਸ ਰਹਿ ਕੇ ਫਿਰ ਜ਼ਿੰਦਾ ਨਿਕਲੇ ਉਹਨਾਂ ਕਿਹਾ ਜੋ ਮਨਵਾਉਂਦੇ ਉਹਨਾਂ ਮੰਨਿਆ ਕਿਉਂਕਿ ਗਵਾਹ ਸਾਡੇ ਕੇ ਗਵਾਹ ਸਦਕੇ ਜਾਵਾਂ ਜੀ ਗਵਾਹ ਸਾਡੇ ਕੇ ਉਹ ਬੰਦੇ ਨੂੰ ਵਹਿਮ ਪੈ ਗਿਆ ਕਾਫਰਾਂ ਨੂੰ ਪੀਏ ਤੇ 40 ਸਾਲਾਂ ਆਪਣੀ ਮਿਹਨਤ ਨਾਲ ਸਦਾਕਤ ਮਨਵਾ ਕੇ ਤੇ ਅੱਗੋਂ ਆਸ਼ਾ ਹੀ ਬਣਵਾਈ ਜਾਂਦਾ ਸਾਡਾ ਤੇ ਮਸਾਂ ਪੀਸ ਉਡਾ ਕੇ ਰੱਖਣ ਉਹ ਹੁਸ਼ਿਆਰ ਹੁਸ਼ਿਆਰ ਬੰਦੇ ਆ ਕੇ ਕਹਿਣ ਲੱਗੇ ਜੀ ਸਾਡੇ ਨਾਲ ਗੱਲ ਕਰੋ ਹਜ਼ੂਰ ਨੇ ਕਿ ਕਰੋ ਇਹ ਸਾਰਾ ਕੋਈ ਤੁਹਾਡੀ ਗਵਾਹੀ ਤੇ ਮੰਨਣਾ ਹਾਂ ਜੀ ਬਣ ਜਾਓ ਫਿਰ ਉਹ ਕਹਿਣ ਲੱਗੇ ਕਿ ਸਾਨੂੰ ਕਿਉਂ ਬਣਵਾਉਂਦੇ ਹੋ ਇਹ ਖਬਰਾਂ ਸਾਨੂੰ ਇਹੋ ਜਿਹੀਆਂ ਕਿਉਂ ਦਿੰਦੇ ਫਿਰ ਮੈਂ ਨਬੀ ਜੀ ਹੋਇਆ ਤੇ ਨਬੀ ਦਾ ਮੈਂ ਖਬਰ ਦੇਣ ਵਾਲਾ ਤੁਸੀਂ ਇਹ ਪੈਗਾਮ ਸਾਨੂੰ ਕਿਉਂ ਦਿੰਦੇ ਹੋ ਆਪਣੇ ਘਰ ਰੱਖੋ ਫਿਰ ਮੈਂ ਘਰ ਬਸ ਮੈਂ ਆਇਆ ਨਹੀਂ ਨਾ ਮੈਂ ਰਸੂਲ ਆ ਨਾ ਰਸੂਲ ਦਾ ਮੈਂ ਪੈਗਾਮ ਦੇਣ ਵਾਲਾ ਮੈਂ ਪੈਗਾਮ ਘਰ ਰੱਖਣੇ ਹੁਣ ਤਾਂ ਮੈਂ ਰਸੂਲ ਕਰ ਮੈਂ ਤੇ ਪੈਗਾਮ ਦੇਣੇ ਨੇ ਮੈਂ ਰਸੂਲ ਹਾਂ ਮੈਂ ਖਬਰਾਂ ਦੇਣੀਆਂ ਨੇ ਮੈਂ ਨਬੀ ਹਾਂ ਉਹਨਾਂ ਆਖਿਆ ਜੀ ਮੁੱਕ ਗਈ ਗੱਲ ਵੇਖੋ ਤੁਸੀਂ ਚਰਾਕੀ ਕਾਫਰ ਦੀ ਉਹਨਾਂ ਆਖਿਆ ਅੱਲਾ ਤੋਂ ਲੈ ਕੇ ਤੇ ਈਸਾ ਤੱਕ ਹਰ ਸ਼ਾਇਦ ਮੰਨ ਜਾਈਏ ਤੁਹਾਡੀ ਗਵਾਹੀ ਤੋਂ ਮੈਂ ਮੰਨ ਜਾਓ ਮੈਂ ਸਾਦਕ ਨਹੀਂ ਉਹਨਾਂ ਆਖਿਆ ਜੀ ਮੰਨ ਜਾਣੇ ਇੱਕੋ ਹੀ ਗੱਲ ਹੈ ਪਹਿਲੇ ਤੁਸੀਂ ਦੱਸੋ ਤੁਹਾਡੀ ਨਬੂਬਤ ਦਾ ਗਵਾਹ ਕੌਣ ਤੁਹਾਡੀ ਨਬੂਵਤ ਦਾ ਗਵਾਹ ਕੌਣ ਹੈ ਤੇ ਜੇ ਤੁਸੀਂ ਰਸੂਲ ਹੋ ਤੇ ਤੁਹਾਡੀ ਰਸਾਲਤ ਦਾ ਗਵਾਹ ਕੌਣ ਹੈ ਜਿਹੜੇ ਬੰਦੇ ਜਸ਼ਨ ਵਾਸਤੇ ਆਏ ਨੇ ਨਾ ਉਹ ਗਵਾਹ ਦੇ ਬੰਦੋਬਸਤ ਦਾ ਨਾਂ ਤੇਰਾ ਰਜਿਆ ਪਏ ਮਾਲਾ ਤੁਹਾਨੂੰ ਜਜ਼ਾਏ ਖੈਰ ਅਤਾ ਫਰਮਾਏ ਕਿਆ ਬਾਤ ਹੈ ਭਾਈ ਕਿਆ ਬਾਤ ਹੈ ਬਹੁਤ ਕਰੀਮ ਮੈਂ ਆ ਗਿਆ ਮੇਰੀ ਅਜ਼ੀਜ਼ ਹੋਈ ਨੇ ਗਵਾਹ ਮੰਗ ਲਿਆ ਨਬੀ ਪਾਕ ਤੋਂ ਕਹਿਣ ਲੱਗੇ ਤੁਹਾਡੀ ਨਬੂਵਤ ਦਾ ਗਵਾਹ ਕੋਈ ਕੌਣ ਹੈ ਅਗਰ ਨਹੀਂ ਤੇ ਅਸੀਂ ਤੁਹਾਨੂੰ ਨਬੀ ਨਹੀਂ ਮੰਨਦੇ ਅਸੀਂ ਤੁਹਾਨੂੰ ਰਸੂਲ ਹੀ ਨਹੀਂ ਮੰਨਦੇ ਤੇ ਜੇ ਰਸੂਲ ਹੀ ਤੁਹਾਨੂੰ ਨਹੀਂ ਮੰਨਦੇ ਤੇ ਤੇਰੇ ਆਖੇ ਕਿਉਂ ਲਗਾਉਂਦੇ ਜਿਹੜੇ ਵੇਲੇ ਗੱਲ ਹੋਈ ਹੈ ਅੱਲਾ ਪਿਆ ਸੁਣਦਾ ਸੀ ਸੂਰਾ ਰਾਹ ਦੇ ਆਖਰੀ ਆਇਤ 13ਵਾਂ ਪਾਰਾ ਸੂਰਾ ਰਾਹ ਆਖਰੀ ਆਇਤ ਖਾਲਿਕ ਫਰਮਾਉਂਦਾ ਹੈ ਵਯਕੂਲੁ ਲਜ਼ੀਨਾ ਕਫਰੁ ਲਸਤਾ ਮੁਰਸਲਾ ਇਹ ਮੇਰੇ ਹਬੀਬ ਕਾਫਰ ਤੁਝੇ ਕਹਤੇ ਹੈ ਕਿ ਤੂੰ ਉਸਕਾ ਰਸੂਲ ਹੀ ਨਹੀਂ ਹੈ ਕਾਫਰ ਤੁਝੇ ਕਹਤੇ ਹੈ ਕਿ ਉਸਕਾ ਰਸੂਲ ਹੀ ਨਹੀਂ ਹੈ ਕਿਉਂ ਐਸਾ ਕਹਤੇ ਹੈ ਫਰਮਾਇਆ ਮੇਰੇ ਅੱਲਾ ਵੋ ਸ਼ਹੀਦ ਮੰਗ ਰਹੇ ਹੈ ਭਾਈ ਕਿਆ ਬਾਤ ਹੈ ਹੁਣ ਸ਼ਹੀਦ ਦਾ ਮਾਣਾ ਕਰੋ ਨਾ ਸਾਰੇ ਗਵਾਹ ਮੰਗ ਰਹੇ ਹੈ ਵੋ ਕਹਤੇ ਹੈ ਗਵਾਹ ਦਾ ਅੱਲਾ
دسیا کہ کیڑا کیڑا گواہ منگتا سی. اللہ فرماتا ہے الذین کافروا وہ کافر تھے لست مرسلا, جو نبی کو کہتے تھے تو رسول ہی نہیں ہے تو گواہ دے. اللہ نام نہیں لکھے, اللہ نے کافر لکھے رہے. حضرات ایک ضروری اعلان سنیے, قرآن کے مطابق جو معصوم سے گواہ مانگے وہی کافر ہوتا ہے. مولا تو جزائے خیر عطا فرمائے, مہربانی کرنا, بہت شکریہ. اچھا میں سچا کنفرم ہو تو پہلا گواہ منگی دے, اور سچا کنفرم ہو تو پہلا گواہ منگی دے. جدو گواہیاں ہو جان, سچا ثابت ہو جائے, پھر فیصلہ دے دے. جنوں سچا منیے وہ تو کوئی گواہ نہیں منگی دا, جنوں سچا اللہ آکھے وہ تو کوئی گواہ. رکھ بھائی مولوی قرآن تے ہتھ دس, اے مبالغے چ سچے کہ نہیں آئے سارے صدقے جاواں. بہت شکریہ جناب. نبی کلے تے نہیں نہ آئے, نبی کلے بھی مبالغہ چاہوندے تے مبالغہ جیت کے جانا سی. مان کرنا نبی کسی کمی دی وجہ تو نال لے کے نہیں آئے. نبی انہاں جیاں نوں لے کے آئے جنہاں دی صداقت کنفرم کرنا چاہتے سن, تاکہ کائنات تک فیصلہ لے. اسی پانچ سچے ہاں, ساڈے وچوں کسے کول وی جڑا گواہ منگے اوہ کافر. مولا بھائی تھانوں جزائے خیر عطا فرمائے, بہت اچھے طریقے نال سنیں. کیا مانگتے ہیں گواہ؟ کل ان سے کہہ دے جشن دے قریب کل شہید پھر آ گئے وچ. آج پھر شہید آ رہا ہے, آج سواد وکھرا ہے گواہ. اللہ فرماتا ہے کل ان سے کہہ دے کفا باللہ شہیدن بینی وبینکم, تمہارے اور میرے درمیان مجھے اللہ کی گواہی کافی ہے. اللہ گواہ کافی ہے. آئے کے تھے رکی نہیں جی, رک جاندی آئے تے دیوار کعبہ نہ پھٹ دی. نبی اکھے کیڑا گواہ ہے نبی دی رسالت؟ بولو اللہ, اللہ اکبر دا کی میں سیر کو تن سب سے بڑا, جی تو بڑا کوئی نہ ہوگا, جی تو بڑا کوئی نہ ہوگا, وہ دی گواہی تے برابر کوئی گواہی ہو سکتی؟ جی تو اللہ جیسا ہی کوئی نہیں. اللہ دی گواہی ہو تو بعد کہیں دی گواہی دی لوڑ ہے؟ ہوں تو رکھے والے میں مدد رکھے, میرے لیے اللہ ہی کافی ہے. وہ اللہ کی گواہی ہو جان تو بعد قبلہ کافی نہیں؟ نہیں, ٹھنڈ نہیں پی جاتی اللہ گواہ بن جائے؟ اللہ تو بڑا تو ہے ہی کوئی نہیں. اللہ کی اتنی بڑی گواہی ہے. اگے آیت رکی نہیں, اگے ایک اور گواہ کا ذکر ہے. مہربانی کریں, اللہ تو دوجا ہو نہیں سکتا. وہ وحدہ لا شریک ہے, وہ دی مثل کوئی نہیں, وہ دی مثال کوئی نہیں. تے جے قرآن چو کوئی دوجا گواہ ثابت ہو جائے تے معاف کریں, اللہ تے ہو نہیں سکتا. ایک گل تے مان جا, پھر تیرے جیسا بھی تے نہیں نہ ہو بھائی. کیا بات ہے, مولا تمہیں جزا دے رہے. کیونکہ قرآن نے گواہ دو دے سکے دسے جی. اے جی قرآن اللہ فرماتا ہے بینی وبینکم, تمہارے اور میرے درمیان ایک اللہ گواہ کافی ہے. اور وا من عربی چھا من, پنجابی چ بھی آنا من, اور نیرے من نہیں پار چھڑے لی انو بھی من. کنو من نو من, من نو کی ہے وا من, ایک اللہ دا وا من. بڑا لطف ہے جی, میں عقیدہ توحید بیان کرنے کا چاہ فریاں نہ وا من جو بندی دوستوں کا ترک میں فرمان دن, ایک اللہ گواہ ہے نبی کی نبوت پر. وا من اور کون؟ وہ شخص حضرات مذہب اہل بیت میں
اللہ شخص نہیں ہوتا اور کوئی شخص اللہ نہیں ہوتا. کیا بات ہے جناب؟ اللہ شخص نہیں ہوتا, وہ شخصیات کا خالق ہے. ایک ہی بنے گا, ایک اللہ کا ایک وہ شخص. میں کہتا ہوں فرمایا من عندہ علم الکتاب, جس کے پاس کتاب کا کل علم ہے, جس کے پاس کتاب کا. ہاں جی, ایک اللہ گواہ. دوجا کوئی ہے جدے کوئی کتاب دا کون علم؟ سارا علم ہے. ہاں بھائی, دنیا سوچ کے دس لے, پوچھ کے دس لے کہ اللہ کتنے گواہ ہو گیا میرے نبی کا. اللہ تو بعد کائنات تے کوئی شخص ہے جدے کو اللہ تو بعد سب تو زیادہ علم ہوئے؟ سن. میں پیانا اللہ تو بعد جدے کو سب تو زیادہ علم ہوئے دس لگوں دیکھا ہوں. میں دس لگوں بعد از خدا بزرگ توئی قصہ مختصر. اے حسنین کا نانا, زہرا کا بابا, اے نبیوں کے امام, اے میرے محمد مصطفیٰ نبی صلی اللہ علیہ وآلہ وسلم, اللہ کے بعد اگر کوئی بزرگ ہے تو صرف تو. مہربانی جناب. او یار, اللہ نے سب تو زیادہ علم میرے نبی نے عطا کیا. مہربانی, بہت شکریہ. اللہ ایڈی باریکی نال تاں سنتے ہو. یہ مطلب ہے نبی پاک اللہ تو بعد سب تو بڑے عالم. ٹھیک ہے, علم الکتاب نبی کو سب تو زیادہ ہے, جدے دل تے قرآن نازل ہوئے. انجیل دا علم نبی جانتے ہیں, زبور دا جانتے ہیں, تورات دا جانتے ہیں, قرآن دا جانتے ہیں. ہن نبی گواہ ہو سکتے سن, لیکن مصیبت یہ ہے کہ نبی گواہی کیوں دین؟ یہ متعلق تو گواہی منگتے ہیں پھر. کیا بات ہے تھوڑی سمجھ؟ میں پیانا نبی دے متعلق تو گواہی پہ منگتے ہیں کہ تسی گواہی دیو. تہاڈا گواہ کون کون ہے؟ ایک گواہ ہو گیا اللہ. نبی کو سب تو زیادہ علم ہے, لیکن نبی اپنی گواہی خود کیوں دیں؟ نبی کو تو منگتے ہیں پھر. وہ دو گواہ جڑے ہونے ہیں نا, دو, وہ نبی پاس تو نچوڑ ہی نہ سکتے. ایک اللہ ہو گیا تو نبی پاک ہو نہیں سکتے انہوں نے متعلق. ہائے ہائے, یہ مطلب ہے اب دوسرا گواہ وہ ہے جو نہ اللہ ہے نہ نبی ہے. سب کے جانا, کیا بات ہے بھائی؟ جو اللہ ہے نہ نبی ہے, کیونکہ ایک گواہ تو ہو گیا اللہ, تو دوجا گواہ وہ سونا جہاں نبی نہیں. نبی کے متعلق تو گواہی ہے دس ہوئی اس نبوت اور رسالت دے. یہ دو گواہ کون نے؟ ایک تو اللہ پاک ہو گیا نا, اللہ پاک, اللہ پاک. یہ دوجا لب لیا پہلا من ہاں پلید نہیں ہو سکتا. ایک اللہ پاک ہے تے کو بندہ پاک ہے. صدقے جاواں, اوے اللہ پاک تے بندہ پاک, اے کون ہے جے کول کتاب تے سارا علم ہے؟ میں تے اقرار پہ کرنا کھلے دل نال کہ پیغمبر تو بڑا عالم اللہ تو بعد ہے کوئی نہیں, لیکن مصیبت ہے کہ گواہی تے نبی دے متعلق دینی ہے. یہ مطلب ہے پھر نبی پاک دے متعلق تے گواہی ہے. اللہ تو بعد تے رسول پاک تو بعد پوری کائنات تے بندہ لبھو جڑا نبی نہ ہوئے تے علم اودے کول سارا نبی والا ہوئے. اور نبی نہ ہوئے اللہ بھی نہ ہوئے. ایک تے اللہ گواہ آپ ہے نا, وہ جڑا بندہ ہے وہ اللہ بھی نہیں تے نبی بھی بھائی, نبی نہیں اللہ بھی نہیں, لیکن علم وہ کو سارا کنے والا ہے؟ اللہ تو بعد نبی والا. میں نہ ہاتھ جوڑا ہے جی, کوئی چیلنج نہیں. تو مینو چھڑانا ہے نہ مذہب تے کلاشن کو ہلا چلا. پیغمبر دے منہ جو علی تو علاوہ وہ بندہ دس جنو رسول آخیا ہوئے میں علم کا شہر ہے تیرا ہوتا کروا. صدقے جاوا, لب گیا دعا, لب گیا یار دعا. کوئی لبنا تو ہوئی جس کو سب تو زیادہ علم ہوئے. حضور نے فرمایا نا مدینہ تو علم ہے والی ہاں. ایک بندہ حضرت علی کو آیا تھا کہ کہنے لگا میں سنیا تو اڈا مو بیکھنا ہی باگر تھے. حضور نے فرمایا میرے مو ہی تا دی سنیا ہی میرا مو بیکھنا ہی باگر تھے. میں کتنی آکھے ہو سکے نہیں. فرمایا اس واسطے میں نہیں آکھیا, نبی آکھیا.
ਤੁਹਾਡੀ ਮੁਹੱਬਤ ਇਮਾਨ ਦੀ ਅਲਾਮਤ ਹੈ। ਅਮਰ ਮੈਂ ਤੁਹਾਨੂੰ ਨਬੀ ਆ ਉਹ ਸਕਾ ਮੈਂ ਸੁਣਿਆ ਤੁਹਾਂ ਪੂਰੇ ਸਰਾਰ ਤੋਂ ਬੰਦੇ ਪਾਰ ਲਗਾਉਣ ਅਮਰ ਮੈਂ ਹਜ਼ਰਤ ਅਬੂ ਬਕਰ ਨੇ ਆਖਿਆ ਆਪਣੀ ਬੇਟੀ ਨੂੰ ਕਿ ਮੈਂ ਤਾਂ ਪਹਿਲੀ ਦੇ ਚਿਹਰੇ ਵੱਲੋਂ ਵੇਖਣਾ ਕਿ ਨਬੀ ਫਰਮਾਂਦਰੇ ਦਾ ਮੂੰਹ ਵੇਖਣਾ ਹੀ ਬਾਕੀ। ਉਹਨਾਂ ਮੈਂ ਤੈਨੂੰ ਆਖਿਆ ਨਬੀ ਆ ਉਹਨਾਂ ਨੇ ਤੁਹਾਨੂੰ ਸੁਣਿਆ ਮੌਲਾ ਫਰਮਾਇਆ ਮੈਂ ਕਿਸੇ ਨੂੰ ਆਖਿਆ ਹੋਵੇ ਮੈਂ ਤੇਰਾ ਮੌਲਾ ਇੱਕ ਬੰਦਾ ਪੇਸ਼ ਕਰੋ ਮੈਂ ਨਹੀਂ ਆਖਿਆ ਉਹ ਮੇਰਾ ਹੱਥ ਫੜ ਕੇ ਨਬੀ ਆ ਤੰਗ ਆ ਕੇ ਕਹਿਣ ਲੱਗਾ ਯਾਰ ਜੀ ਇੰਨੀਆਂ ਤੁਹਾਡੀਆਂ ਫਜ਼ੀਲਤਾਂ ਨੇ ਕਦੀ ਇਕੱਲਿਆ ਬੈਠਿਆ ਤੁਹਾਨੂੰ ਖਿਆਲ ਆਇਆ ਕਿ ਮੈਂ ਉਹ ਹਾਂ ਜਿਹਦਾ ਮੂੰਹ ਵੇਖਣਾ ਇਬਾਦਤ ਹੈ ਮੈਂ ਉਹ ਹਾਂ ਜਿਹਦਾ ਜ਼ਿਕਰ ਇਬਾਦਤ ਹੈ ਮੈਂ ਉਹ ਹਾਂ ਜਿਹਦੀ ਮੁਹੱਬਤ ਇਬਾਦਤ ਹੈ ਜਾਂ ਮੈਂ ਉਹ ਹਾਂ ਜਿਹੜਾ ਪੂਰੇ ਸਰਾਤ ਟਿਕਟ ਦੇਗਾ ਜਾਂ ਮੈਂ ਉਹ ਹਾਂ ਜਿਹੜਾ ਮੌਲਾ ਮੁਸਤਫਾ ਤੋਂ ਬਾਅਦ ਕਦੀ ਖਿਆਲ ਆਇਆ ਜੇ ਫਰਮਾਇਆ ਨਹੀਂ ਕਦੀ ਕਦੀ ਇੱਕ ਖਿਆਲ ਆਉਂਦਾ ਉਦੋਂ ਮੈਂ ਸੋਚਣਾ ਕਿ ਮੈਂ ਉਹ ਹਾਂ ਉਹ ਸਕਿਆ ਮੈਂ ਉਹ ਪੁੱਛਾਂ ਉਹ ਮੈਂ ਗੱਲ ਪੁੱਛਣੀ ਜੇ ਆਏ ਹਾਏ ਜਿੱਥੇ ਤੁਹਾਨੂੰ ਖਿਆਲ ਆਉਂਦਾ ਹੈ ਕਿ ਮੈਂ ਬਾਈ ਤੁਹਾਡੀ ਕਿਆ ਬਾਤ ਹੈ ਵੱਖਰੀ ਕੋਈ ਗੱਲ ਹੋਵੇਗੀ ਵੱਖਰੀ ਕਾਇਨਾਤ ਤੋਂ ਉਹ ਕਿਹੜੀ ਹੈ ਕੁਰਾਨ ਮੇਰੇ ਸਾਹਮਣੇ ਮੌਲਾ ਅਲੀ ਫਰਮਾਂਦੇ ਕਭੀ ਕਭੀ ਮੁਝੇ ਖਿਆਲ ਆਤਾ ਹੈ ਤੋ ਮੈਂ ਝੂਮਨੇ ਲੱਗਤਾ ਹੂੰ ਯੇ ਸੋਚ ਕਰ ਕਿ ਅੱਲਾ ਇਹ ਖਾਨਦਾਨ ਤੋਹੀਦ ਨੂੰ ਪਰਾ ਨਹੀਂ ਕਰਦਾ ਜਦੋਂ ਗੱਲ ਕਰਦਾ ਤੋਹੀਦ ਤੋਂ ਸ਼ੁਰੂ ਕਰਦਾ ਹਜ਼ਰਤ ਅਲੀ ਫਰਮਾਂਦੇ ਕਭੀ ਕਭੀ ਮੈਂ ਫਖਰ ਕਰਤਾ ਹੂੰ ਕਿ ਅੱਲਾ ਤੂਨੇ ਮੁਝ ਪੇ ਸਿਰਫ ਯੇ ਕਰਮ ਔਰ ਫਜ਼ਲ ਕੀਆ ਹੈ ਔਰ ਮੈਂ ਵੋ ਹੂੰ ਕੌਣ جس کو اللہ نے محمد کی نبوت کی گواہی میں اپنے ساتھ ہوئے ہوئے صدقے جاواں جس کو اللہ نے اپنے پیغمبر کی نبوت رسالت کی گواہی میں اپنے ساتھ رکھا لاہور میں پڑھتا سب ایک بندہ بچوں پہ گیا اتھے بیٹھا جتھے تسی بیٹھے نہ نہ جتھے تسی ایتھے مینوں آندا گواہی برابر ہونی چاہیے ਮੈਂ ਕਿਹਾ ਦੱਸ ਕੇ ਜਾਣੇ ਬੰਦੇ ਦੋ ਗਵਾਹੀ ਦਿੰਦੇ ਨੇ ਮੈਂ ਕਿਹਾ ਅਗਰ ਬੰਦਾ ਇੱਕ ਲੱਭੇ ਤੇ ਇੱਕ ਬੰਦਾ ਨਾ ਲੱਭੇ ਤਾਂ ਬੀਬੀਆਂ ਦੋ ਚਾਹੀਦੀਆਂ ਕਾਹਦੇ ਵਾਸਤੇ ਗਵਾਹੀ ਬਰਾਬਰ ਕਰੋਗੇ ਇਹ ਕਿਹੜਾ ਬੰਦਾ ਜਿਹੜਾ ਅੱਲਾ ਦੇ ਬਰਾਬਰ ਗਵਾਹ ਹੋ ਗਿਆ ਅਗਲੀ ਗੱਲ ਮੇਰਾ ਇਨਸਾਫ ਨਹੀਂ ਉਹ ਕਹਿਣ ਲੱਗਾ ਫਿਰ ਵੀ ਕੋਈ ਸਮਝਾ ਕੇ ਜਾਣੇ ਫਿਰ ਜੋ ਮੈਂ ਸਮਝਾ ਕੇ ਆਇਆ ਤੁਹਾਨੂੰ ਗਲਤ ਕਰ ਦੇ ਪਰ ਮੈਂ ਕਿਹਾ ਸਾਡੀ ਟੈਨਸ਼ਨ ਨਹੀਂ ਇਹ ਅੱਲਾ ਦੇ ਕੰਮ ਨੇ ਜਿਹੜਾ ਅੱਲਾ ਦਾ ਕੰਮ ਹੈ ਆਪਣੇ ਜ਼ਿੰਮੇ ਨਹੀਂ ਲਈਦਾ ਮੈਨੂੰ ਤਾਂ ਇਹ ਹਿਸਾਬ ਲੱਗੇ ਅੱਲਾ ਆਖਿਆ ਮੈਂ ਅੱਲਾ ਹੀ ਰਵਾਂਗਾ ਗਵਾਹ ਦੂਜਾ ਗਵਾਹ ਬੰਦਾ ਹੀ ਰਹੇਗਾ ਮੈਂ ਮਸਜੂਦ ਰਵਾਂਗਾ ਉਹ ਸਾਜਦ ਰਹੇਗਾ ਮੈਂ ਮਹਬੂਦ ਰਵਾਂਗਾ ਉਹ ਆਬਦ ਰਹੇਗਾ ਮੈਂ ਖਾਲਕ ਰਵਾਂਗਾ ਉਹ ਮਖਲੂਕ ਹੀ ਰਹੇਗਾ ਉਹ ਝੁਕਦਾ ਰਹੇਗਾ ਤੇ ਮੈਨੂੰ ਹੀ ਝੁਕਦਾ ਰਹੇਗਾ ਇਬਾਦਤ ਕਰਦਾ ਹੋਵੇਗਾ ਤੇ ਮੇਰੀ ਕਰਦਾ ਹੋਵੇਗਾ ਮੈਂ ਕਿਹਾ ਮੈਂ ਤਾਂ ਸਭ ਲਾਇਆ ਅੱਲਾ ਫਰਮਾਇਆ ਤੁਸੀਂ ਟੈਨਸ਼ਨ ਨਾ ਲਓ ਮੈਂ ਉਹਦੇ ਕੋਲ ਗਵਾਹੀ ਗਵਾਉਣੀ ਹੈ ਨਾ ਇੱਕ ਪਾਸੇ ਅੱਲਾ ਗਵਾਹ ਹੋਵੇ ਤੇ ਬੰਦਾ ਕਿਸਾ ਹੋਣਾ ਚਾਹੀਦਾ ਅੱਲਾ ਫਰਮਾਇਆ ਗਵਾਹੀ ਜਿਹੜੀ ਹੁੰਦੀ ਹੈ ਅੱਖਾਂ ਨਾਲ ਵੇਖ ਕੇ ਤੇ ਮੂੰਹ ਨਾਲ ਬੋਲ ਕੇ ਮੈਂ ਬਰਾਬਰ ਕਰਨ ਵਾਸਤੇ ਉਹਦੀ ਜ਼ਬਾਨ ਲਿਸਾਨ ਉੱਲਾ ਕਰ ਦਿਆਂਗਾ ਅੱਖਾਂ ਨੂੰ ਲੱਗ ਸਦਕੇ ਜਾਵਾਂ ਮੌਲਾ ਤੁਹਾਨੂੰ ਜਜ਼ਾਏ ਖੈਰ ਦੇਵੇ ਅੱਖਾਂ ਨੂੰ ਲੱਗ ਕਰ ਦੇਗਾ ਜ਼ਬਾਨ ਲਿਸਾਨ ਉੱਲਾ ਕਰ ਦੇਗਾ ਗਵਾਹੀ ਹੋ ਜਾਏਗੀ ਹੈ ਗਵਾਹ ਹੈ ਗਵਾਹ ਅੱਲਾ ਨਾ ਕਰੇ ਤੁਹਾਨੂੰ ਮੁਕੱਦਮਾ ਪੈ ਜਾਏ ਤੁਹਾਨੂੰ ਪਤਾ ਲੱਗੇ ਗਵਾਹ ਦੀ ਕੀ ਇੱਜ਼ਤ ਹੁੰਦੀ ਤੇ ਗਵਾਹ ਦੀ ਕੀ ਹੈਸੀਅਤ ਹੁੰਦੀ ਇਹ ਦੁਨੀਆਂ ਦੀ ਮੈਂ ਗੱਲ ਕਰ ਰਿਹਾ ਦਿਨ ਦਿਨੇ ਇਹ ਦੁਨੀਆਂ ਦੇ ਅਗਵਾਹਾਂ 'ਚ ਟਾਂਗੇ ਜੀ ਲੋਕ ਦੱਸਣ ਟਾਂਗੇ ਉਦੋਂ ਗਵਾਹ ਅੱਗੇ ਬੈਠਾ ਹੁੰਦਾ ਸੀ ਤੇ ਮੁਦਈ ਮੈਂ ਪਾਏਦਾਰ ਅੰਤ ਵੀ ਵੇਖਿਆ ਆਪ ਕੇਟੂ ਪੀਂਦੇ ਸਨ ਲੋਕ ਤੇ ਗਵਾਹ ਨੂੰ ਗੋਲਡੀ ਪਿਆਉਂਦੇ ਸਨ ਆਪ ਦਾਲ ਇੱਕ ਪੇਟ ਦਾਲ ਦੀ ਦਿਓ ਤੇ ਇੱਕ ਛੋਟੇ ਗੋਸ਼ਤ ਦੀ ਦਿਓ ਦਾਲ ਨਾਲ ਆਪ ਖਾ ਲੈਣੀ ਮੈਂ ਇੱਕ ਬੰਦੇ ਨੂੰ ਪੁੱਛਿਆ ਜ਼ਿਮੀਦਾਰ ਸਾਡੇ ਪਿੰਡ ਦਾ ਮੈਂ ਕਿਹਾ ਚਾਹੀਦੀ ਤੇਰੀ ਕਿਹੜੀ ਖਿਦਮਤ ਕਰ ਉਹ ਸਕੇ ਦਵਾਈ ਉਹ ਸਕੇ ਇਹ ਸਭ ਪਿਛਾ ਹੋ ਗਿਆ ਮੇਰਾ ਕੱਖ ਨਹੀਂ ਉਹਨਾਂ ਉਹ ਇਹਦੇ ਸਿਰ ਤੇ ਸਾਰਾ ਮੁਕੱਦਮਾ ਇੱਕ ਵਾਰੀ ਪਾਣੀ ਆਇਆ ਸੀ ਉਸ ਇੱਥੇ ਚੁੱਕ ਲਿਆ ਇੱਥੇ ਕਹਿਣ ਲੱਗਾ ਤੂੰ ਠੀਕਰੀ ਵੱਜ ਗਈ ਕੋਈ ਸ਼ੀਸ਼ਾ ਫਿਰ ਗਿਆ ਤੂੰ ਦਗਵਾਈ ਜਾ ਕੇ ਕਿਸ ਦੇਣੀ ਹੈ ਇੱਥੇ ਚੁੱਕਿਆ ਤੇ ਪਾਣੀ ਚੋਂ ਪੈ ਲੈਂਦੇ ਉਧਰ ਦਾ ਮੈਨੂੰ ਪਤਾ ਗਵਾਹ ਨੂੰ ਇੱਥੇ ਹੀ ਰੱਖੀਦਾ
ਦੁਆ ਹੋਣ